2026 ਦੀਆਂ ਸਾਲ ਮੁਬਾਰਕ ਸਾਰਿਆਂ ਨੂੰ। ਤੇ ਅੱਜ ਇਸ ਖੁਸ਼ੀ ਵਿੱਚ ਅਸੀਂ 2026 ਦੀ ਖੁਸ਼ੀ ਵਿੱਚ ਨਾ ਮਿਲ ਕੇ ਲੱਡੂ ਬਣਾਉਣ ਡਏ ਆ। ਅਤੇ ਉਹਦੇ ਲਈ ਕੀ ਚਾਹੀਦਾ, ਉਹਦੇ ਲਈ ਨਾਰੀਅਲ ਲਿਆਏ ਆ, ਫਰੈਸ਼ ਲਿਆਏ ਆ, ਤੇ ਨਾਲ ਇੱਕ ਚੀਨੀ ਲਈ ਆ, ਇੱਕ ਕੱਪ ਕੁਛ ਦੁੱਧ ਲਿਆਏ ਆ, ਇੱਕ ਕੱਪ ਵੈਸੇ ਹੀ ਦੂਸਰਾ ਦੁੱਧ ਲਿਆਏ ਆ, ਤੇ ਨਾਲ ਨਾਰੀਅਲ ਦਾ ਇੱਕ ਪੈਕਟ ਜਿਹੜਾ ਨਾਰੀਅਲ ਪਾਊਡਰ ਲੈਣਾ ਉਹ ਲਿਆ